ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਫੋਕਸ ਪੰਜਾਬੀ ਚੈਨਲ ਦੇਖ ਰਹੀ ਹੈ ਸਮੂਹ ਸੰਗਤਾਂ ਦਾ ਅਸੀਂ ਇੱਕ ਵਾਰੀ ਫਿਰ ਧੰਨਵਾਦ ਪ੍ਰਗਟ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਤੁਸੀਂ ਸਾਡੇ ਜਿਹੜੇ ਬਣਾਏ ਹੋਏ ਪ੍ਰੋਗਰਾਮਾਂ ਨੂੰ ਜ਼ਰੂਰ ਪਸੰਦ ਕਰੋਗੇ ਅਤੇ ਸਾਡੇ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਹੋਰ ਸੁਧਾਰ ਵਾਸਤੇ ਆਪਣੇ ਨਿੱਜੀ ਸੁਝਾਅ ਵੀ ਸਾਨੂੰ ਦਿੰਦੇ ਰਹੋਗੇ। ਸੋ ਅੱਜ ਸਾਡੀ ਜਿਹੜੀ ਗੱਲਬਾਤ ਦਾ ਵਿਸ਼ਾ ਹੈਗਾ ਉਹ ਹੈਗਾ ਖੂਨਦਾਨ। ਖੂਨਦਾਨ ਇੱਕ ਮਹਾਨ ਦਾਨ ਮੰਨਿਆ ਜਾਂਦਾ ਹੈਗਾ। ਇਸੇ ਆਸੇ ਨੂੰ ਲੈ ਕੇ ਮਨੁੱਖੀ ਸੇਵਾ ਕਾਰਜਾਂ ਨੂੰ ਸਮਰਪਿਤ ਸੰਸਥਾ ਜਿਹੜੀ ਹੈ ਭਾਈ ਕਨਈਆ ਜੀ ਸੇਵਾ ਸੁਸਾਇਟੀ ਜਿਹੜੀ ਹੈ ਉਹ ਇਸ ਮਹਾਨ ਦਾਨ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾ ਰਹੀ ਹੈ। ਸੋ ਮੈਨੂੰ ਇਹ ਦੱਸੋ ਵੀ ਸੰਸਥਾ ਜਿਹੜੀ ਹੈਗੀ ਆਪਣੀ ਭਾਈ ਕਨਈਆ ਜੀ ਸੇਵਾ ਮਿਸ਼ਨ ਸੁਸਾਇਟੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਵੱਡੇ ਪੱਧਰ 'ਤੇ ਮਨਾਉਣ ਦੇ ਲਈ ਕੀ ਪ੍ਰੋਜੈਕਟ ਉਲੀਕ ਰਹੀ ਹੈ ਉਹਦਾ ਜਿਹੜਾ ਤੁਹਾਨੂੰ ਵਿਸਥਾਰ ਪੂਰਵਕ ਚਾਨਣਾ ਸਾਨੂੰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅਸੀਂ ਇੱਕ ਬਹੁਤ ਵੱਡਾ ਮਾਨਵਤਾ ਦੇ ਭਲੇ ਲਈ ਮਨੁੱਖਤਾ ਦੇ ਭਲੇ ਲਈ ਮਹਾਨ ਖੂਨਦਾਨ ਕੈਂਪ ਲਗਾਉਣ ਜਾ ਰਹੇ ਹਾਂ ਅਤੇ ਇਸ ਖੂਨਦਾਨ ਦੇ ਕੈਂਪ ਦਾ ਅਸੀਂ ਹਰ ਸਾਲ ਭਾਈ ਘਰੇ ਘਨਈਆ ਜੀ ਦਾ ਮੱਲਮ ਪੱਟੀ ਦਿਵਸ ਦੇ ਰੂਪ ਵਿੱਚ ਮਨਾਉਂਦੇ ਹਾਂ। ਸੋ ਇਸ ਵਾਰ ਅਸੀਂ ਜਿਹੜਾ ਕਿ ਸਾਡੀ ਅਸੀਂ ਭਾਗਾ ਵਾਲੇ ਹਾਂ ਸਾਰੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਇਤਿਹਾਸਕ ਦਿਨ ਆ ਰਿਹਾ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦੀ 550 ਸਾਲਾ ਸ਼ਤਾਬਦੀ ਮਨਾਉਣ ਜਾ ਰਹੇ ਹਾਂ ਅਤੇ ਸ਼ਾਇਦ ਇਹ ਸਾਡੀ ਜ਼ਿੰਦਗੀ ਵਿੱਚ ਇਹ ਦੁਬਾਰਾ ਨਹੀਂ ਆਉਣਾ ਦਿਨ। ਅਤੇ ਇਸ ਦਿਨ ਨੂੰ ਲੈ ਕੇ ਸਾਡੀ ਸੰਸਥਾ ਵੱਲੋਂ ਬਹੁਤ ਹੀ ਵੱਡੇ ਪੱਧਰ 'ਤੇ ਲੁਧਿਆਣੇ ਸ਼ਹਿਰ ਦੇ ਵਿੱਚ ਮਿਤੀ 22 ਤਰੀਕ ਨੂੰ ਦਿਨ ਐਤਵਾਰ ਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਇੱਕ ਗੁਰੂ ਨਾਨਕ ਸਾਹਿਬ ਦੇ 550 ਸਾਲਾ ਪ੍ਰਕਾਸ਼ ਪੁਰਬ ਅਤੇ ਭਾਈ ਕਨਈਆ ਜੀ ਦੇ ਮੱਲਮ ਪੱਟੀ ਦਿਵਸ ਨੂੰ ਸਮਰਪਿਤ ਬਹੁਤ ਵੱਡਾ ਖੂਨਦਾਨ ਕੈਂਪ ਲਗਾਉਣ ਜਾ ਰਹੇ ਹਾਂ। ਨਿਮਾਣਾ ਸਾਹਿਬ ਬੜੀ ਵਧੀਆ ਗੱਲ ਤੁਸੀਂ ਕਹੀ ਹੈਗੀ ਹੈ ਵੀ 550 ਸਾਲਾਂ ਨੂੰ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਨੁੱਖੀ ਸੇਵਾ ਕਾਲਜ ਦਾ ਇੱਕ ਤੁਸੀਂ ਕੁੰਭ ਲਗਾ ਰਹੇ ਹੋ ਉਹ ਖੂਨਦਾਨ ਕੈਂਪ ਦੇ ਆਯੋਜਨ 'ਚ। ਪਰ ਤੁਸੀਂ ਹੁਣੇ ਜ਼ਿਕਰ ਕੀਤਾ ਹੈਗਾ ਵੀ ਜਿਹੜਾ ਖੂਨਦਾਨ ਕੈਂਪ ਹੈ ਉਹ ਮੱਲਮ ਪੱਟੀ ਦਿਵਸ ਨੂੰ ਸਮਰਪਿਤ ਕੀਤਾ ਹੋਇਆ ਹੈ ਸੰਸਥਾ ਦੇ ਵੱਲੋਂ। ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਸੰਗਤਾਂ ਨੂੰ ਜਾਗਰੂਕਤਾ ਦੱਸੋ ਵੀ ਮੱਲਮ ਪੱਟੀ ਦਾ ਕਨਸੈਪਟ ਜਿਹੜਾ ਹੈਗਾ ਦਿਵਸ ਦਾ ਉਹ ਕਿੱਥੋਂ ਆਇਆ ਅਤੇ ਉਹ ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ ਜਾ ਰਿਹਾ। ਸਾਡੇ ਇਤਿਹਾਸ ਦੇ ਵਿੱਚ ਮਾਨਸ ਸੇਵਾ ਦਿਵਸ ਜਿਸ ਨੂੰ ਮੱਲਮ ਪੱਟੀ ਦਿਵਸ ਵੀ ਕਿਹਾ ਜਾਂਦਾ ਹੈ। ਮੱਲਮ ਪੱਟੀ ਦਿਵਸ ਇਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਮੁਗਲਾਂ ਦੇ ਨਾਲ ਜੰਗ ਲੱਗਦੀ ਸੀ ਸਿੱਖਾਂ ਦੀ ਡਿਊਟੀ ਲੱਗਦੀ ਸੀ ਅਤੇ ਉੱਥੇ ਭਾਈ ਕਨਈਆ ਜੀ ਦੀ ਸੇਵਾ ਇਹ ਲੱਗੀ ਸੀ ਕਿ ਤੁਸੀਂ ਜ਼ਖਮੀਆਂ ਨੂੰ ਸਿੱਖ ਜੰਗ ਦੇ ਮੈਦਾਨ ਦੇ ਦੌਰਾਨ ਤੁਸੀਂ ਸਿੱਖਾਂ ਨੂੰ ਪਾਣੀ ਪਿਲਾਉਣ ਦੀ ਸੇਵਾ ਨਿਭਾਉਣੀ ਹੈ। ਸੋ ਭਾਈ ਕਨਈਆ ਜੀ ਨੇ ਜਿੱਥੇ ਜੰਗ ਦੇ ਮੈਦਾਨ ਦੇ ਵਿੱਚ ਸਿੱਖਾਂ ਨੂੰ ਪਾਣੀ ਪਿਲਾਇਆ ਉੱਥੇ ਬਿਨਾਂ ਭੇਦ ਭਾਵ ਉਹਨਾਂ ਨੇ ਦੁਸ਼ਮਣਾਂ ਨੂੰ ਪਾਣੀ ਪਿਲਾ ਕੇ ਇੱਕ ਸਮੁੱਚੇ ਸੰਸਾਰ 'ਤੇ ਮਿਸਾਲ ਕਾਇਮ ਕਰਤੀ। ਨਾ ਕੋ ਬੈਰੀ ਨਹੀਂ ਕੋ ਬਗਾਨਾ। ਸੋ ਉੱਥੇ ਸਿੱਖਾਂ ਨੇ ਵਾਰ ਵਾਰ ਭਾਈ ਕਨਈਆ ਜੀ ਨੂੰ ਰੋਕਿਆ ਜੰਗ ਦੇ ਮੈਦਾਨ ਤੋਂ, ਭਾਈ ਸਾਹਿਬ ਜੀ ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਲਾ ਰਹੇ ਹੋ ਅਤੇ ਉਹ ਪਾਣੀ ਪੀ ਕੇ ਉਹਨਾਂ 'ਚ ਦੁਬਾਰਾ ਜਾਨ ਪੈ ਜਾਂਦੀ, ਸਾਡੇ 'ਤੇ ਹਮਲੇ ਕਰ ਰਹੇ ਨੇ। ਸੋ ਸਿੱਖਾਂ ਦੇ ਰੋਕਣ ਦੇ ਬਾਵਜੂਦ ਹੀ ਭਾਈ ਸਾਹਿਬ ਨੇ ਉਹ ਸੇਵਾ ਜਾਰੀ ਰੱਖੀ ਬਿਨਾਂ ਭੇਦਭਾਵ। ਉਹਨਾਂ ਨੇ ਦੋਨਾਂ ਪਾਸੇ ਜ਼ਖਮੀਆਂ ਨੂੰ ਪਾਣੀ ਪਿਲਾਉਣ ਦੀ ਸੇਵਾ ਨਿਭਾਈ ਅਤੇ ਉਸ ਤੋਂ ਬਾਅਦ ਦਸਮ ਪਾਤਸ਼ਾਹ ਕੋਲ ਆ ਕੇ ਸਿੱਖਾਂ ਨੇ ਸ਼ਿਕਾਇਤ ਕੀਤੀ ਕਿ ਗੁਰੂ ਪਾਤਸ਼ਾਹ ਜੀ ਕਿ ਭਾਈ ਕਨਈਆ ਜੀ ਦੁਸ਼ਮਣਾਂ ਦੇ ਨਾਲ ਮਿਲੇ ਹੋਏ ਆ, ਵੀ ਅਸੀਂ ਇਹਨਾਂ ਨੂੰ ਰੋਕਦੇ ਸੀਗੇ, ਇਹ ਉਹਨਾਂ ਨੂੰ ਵੀ ਪਾਣੀ ਵਾਰ ਵਾਰ ਪਿਲਾਉਂਦੇ ਰਹੇ ਜ਼ਖਮੀਆਂ ਨੂੰ ਅਤੇ ਉਹ ਸਾਡੇ 'ਤੇ ਹਮਲਾ ਕਰਦੇ ਸੀ। ਅਤੇ ਜਦੋਂ ਗੁਰੂ ਸਾਹਿਬ ਨੇ ਭਾਈ ਕਨਈਆ ਜੀ ਨੂੰ ਪੁੱਛਿਆ ਕਿ ਭਾਈ ਸਾਹਿਬ ਜੀ ਸਿੱਖ ਕੀ ਕਹਿੰਦੇ, ਤੁਹਾਡੀ ਸ਼ਿਕਾਇਤ ਆਈ ਹੈ ਕਿ ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਲਾਇਆ, ਦੱਸੋ, ਭਾਈ ਕਨਈਆ ਜੀ ਨੇ ਜਵਾਬ ਦਿੱਤਾ ਕਿ ਗੁਰੂ ਸਾਹਿਬ ਜੀ ਮੈਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਇਆ, ਆਪ ਜੀ ਸਾਨੂੰ ਸੰਗਤ ਦੇ ਵਿੱਚ ਉਪਦੇਸ਼ ਕਰਦੇ ਹੋ, ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਈ, ਦਿਮਾਗ ਕਰ ਆਪ ਜੀ ਸਾਨੂੰ ਉਪਦੇਸ਼ ਕਰਦੇ ਹੋ ਕਿ ਹਰੇਕ ਜੀਵ ਦੇ ਵਿੱਚ ਪਰਮਾਤਮਾ ਅਕਾਲ ਪੁਰਖ ਆਪ ਵੱਸਦਾ ਅਤੇ ਮੈਂ ਜਿੱਧਰ ਵੀ ਦੇਖਦਾ ਸੀਗਾ ਅਤੇ ਮੇਰੇ ਕੋਲ ਕੋਈ ਬੁੱਕ ਕਰਦਾ ਸੀ ਅਤੇ ਮੈਨੂੰ ਆਪ ਜੀ ਦਾ ਸਰੂਪ ਨਜ਼ਰ ਆਉਂਦਾ ਸੀ ਅਤੇ ਮੈਂ ਤਾਂ ਆਪ ਜੀ ਦਾ ਸਰੂਪ ਹੀ ਸਮਝ ਕੇ ਅਤੇ ਜਲ ਛਕਾਉਂਦਾ ਸੀ। ਸੋ ਦਸਮ ਪਾਤਸ਼ਾਹ ਨੇ ਖੁਸ਼ ਹੋ ਕੇ ਗੱਲ ਵੱਖੜੀ 'ਚ ਲੈ ਕੇ ਭਾਈ ਕਨਈਆ ਜੀ ਨੂੰ ਥਾਪੜਾ ਦਿੱਤਾ, ਆਸ਼ੀਰਵਾਦ ਦਿੱਤਾ
ਭਾਈ ਕਨੀਆ ਮਲਮ ਦੀ ਪੱਟੀ ਤੇ ਡੱਬੀ ਦੇ ਕੇ ਆਸ਼ੀਰਵਾਦ ਦਿੱਤਾ ਕਿ ਤੁਸੀਂ ਅੱਗੇ ਤੋਂ ਜ਼ਖਮੀਆਂ ਨੂੰ ਮਲਮ ਪੱਟੀ ਵੀ ਕਰਨੀ, ਜਿੱਥੇ ਪਾਣੀ ਪਿਲਾਉਂਦੇ ਹੋ ਉੱਥੇ ਤੁਸੀਂ ਮਲਮ ਦੀ ਪੱਟੀ ਵੀ ਕਰਨੀ ਹੈ। ਇਹ ਮਲਮ ਪੱਟੀ ਦਿਵਸ ਸਾਡੇ ਇਤਿਹਾਸ ਦੇ ਵਿੱਚ ਆਉਂਦਾ ਹੈ। ਸੋ ਤੁਸੀਂ ਬਹੁਤ ਸੋਹਣੀ ਸਾਨੂੰ ਜਾਣਕਾਰੀ ਦਿੱਤੀ ਹੈਗੀ ਹੈ ਮਲਮ ਪੱਟੀ ਦਿਵਸ ਦੀ। ਸੋ ਇਹ ਆਪਾਂ ਅੱਗੇ ਚੱਲਦੇ ਚੱਲਦੇ ਸਾਨੂੰ ਇਹ ਥੋੜ੍ਹਾ ਜਿਹਾ ਦੱਸੋ ਵੀ ਇਹ ਜਿਹੜੇ ਤੁਸੀਂ ਖੂਨਦਾਨ ਕੈਂਪ ਪਿਛਲੇ 10 ਸਾਲ ਤੋਂ ਲਗਾਤਾਰ ਲਗਾ ਰਹੇ ਹੋ, ਇੰਨੇ ਨੌਜਵਾਨ ਹੋਰ ਬੀਬੀਆਂ ਵੀ ਆਪਣਾ ਨਿਸ਼ਕਾਮ ਰੂਪ 'ਚ ਖੂਨਦਾਨ ਦਿੰਦੀਆਂ ਨੇ, ਉਹ ਖੂਨਦਾਨ ਜਿਹੜਾ ਹੈਗਾ ਲੋੜਵੰਦ ਮਰੀਜ਼ਾਂ ਤੱਕ ਪਹੁੰਚਾਉਣ ਲਈ ਸੰਸਥਾ ਵੱਲੋਂ ਕੀ ਐਫਰਟਸ ਕੀਤੇ ਜਾ ਰਹੇ ਨੇ? ਸੰਸਥਾ ਵੱਲੋਂ ਜਿੰਨਾ ਵੀ ਬਲੱਡ ਇਕੱਤਰ ਕੀਤਾ ਜਾਂਦਾ ਹੈ ਇਹ ਲੁਧਿਆਣੇ ਦੇ ਵੱਖ ਵੱਖ ਹੋਸਪਿਟਲਾਂ ਨੂੰ ਉਹਨਾਂ ਦੀ ਲੋੜ ਅਨੁਸਾਰ ਉਹਨਾਂ ਨੂੰ ਦਿੱਤਾ ਜਾਂਦਾ ਨਿਸ਼ਕਾਮ ਰੂਪ ਦੇ ਵਿੱਚ, ਔਰ ਨਿਸ਼ਕਾਮ ਰੂਪ ਦੇ ਵਿੱਚ ਹੀ ਲੋੜਵੰਦਾਂ ਨੂੰ ਜਿਸ ਤਰ੍ਹਾਂ ਲੋੜ ਹੈ ਅਸੀਂ ਉਹਨਾਂ ਨੂੰ ਬਲੱਡ ਲੈ ਕੇ ਦਿੰਦੇ। ਕਿਸੇ ਨੂੰ ਬਲੱਡ ਦੀ ਲੋੜ ਪੈਂਦੀ ਹੈ ਉਹ ਸਾਡੇ ਨਾਲ ਸੰਪਰਕ ਕਰਦੇ ਅਤੇ ਅਸੀਂ ਉਹਨਾਂ ਨੂੰ ਉਸੇ ਵੇਲੇ ਹੀ ਉਹਨਾਂ ਦਾ ਬਲੱਡ ਉਹਨਾਂ ਨੂੰ ਨਿਸ਼ਕਾਮ ਰੂਪ ਵਿੱਚ ਲੈ ਕੇ ਦਿੰਦੇ ਹਾਂ। ਅਤੇ ਹੁਣ ਤੱਕ ਸੰਸਥਾ ਵੱਲੋਂ ਤਕਰੀਬਨ ਕਿੰਨੇ ਕੁ ਖੂਨਦਾਨ ਕੈਂਪ ਲੱਗ ਚੁੱਕੇ ਨੇ? ਸੰਸਥਾ ਵੱਲੋਂ ਹੁਣ ਤੱਕ ਅੱਜ ਤੱਕ ਅਸੀਂ 327 ਖੂਨਦਾਨ ਕੈਂਪ ਲਗਾ ਚੁੱਕੇ ਹਾਂ। ਇਹ ਡਿਸਟ੍ਰਿਕਟ ਲੁਧਿਆਣੇ ਵਿੱਚ ਲੱਗੇ ਨੇ ਜਾਂ ਬਾਹਰ ਵੀ ਲੱਗੇ ਨੇ ਕਿਤੇ? ਇਹ ਜ਼ਿਆਦਾਤਰ ਲੁਧਿਆਣੇ 'ਚ ਲੱਗੇ ਨੇ ਅਤੇ ਲੁਧਿਆਣੇ ਤੋਂ ਬਾਹਰ ਪੰਜਾਬ ਦੇ ਹੋਰ ਕਾਫੀ ਜ਼ਿਲ੍ਹਿਆਂ 'ਚ ਵੀ ਕੈਂਪ ਲੱਗਦੇ ਨੇ ਸਾਡੇ। ਤੁਹਾਡੇ ਵੱਲੋਂ ਇਹ ਜਿਹੜੇ ਕਾਰਜ ਹੋ ਰਹੇ ਨੇ ਇਹ ਕੋਈ ਮਤਲਬ ਕੋਈ ਫੀਸ ਵਗੈਰਾ ਵੀ ਰੱਖੀ ਹੋਈ ਜਾਂ ਬਿਲਕੁਲ ਨਿਸ਼ਕਾਮ ਰੂਪ 'ਚ ਕੀਤੇ ਜਾ ਰਹੇ ਨੇ ਸਾਰੇ? ਇਹ ਬਿਲਕੁਲ ਨਿਸ਼ਕਾਮ ਰੂਪ ਦੇ ਵਿੱਚ ਅਸੀਂ ਕਰਦੇ ਹਾਂ ਸੇਵਾ। ਇਹ 'ਚ ਸਾਡਾ ਸਵਾਰਥ ਇੱਕੋ ਹੀ ਹੈ ਕਿ ਲੋੜਵੰਦ ਨੂੰ ਖੂਨ ਮਿਲਣਾ ਚਾਹੀਦਾ। ਅਤੇ ਜਿਹੜੀਆਂ ਤੁਸੀਂ ਪਿਛਲੇ 10 ਸਾਲਾਂ ਵਿੱਚ ਐਕਟੀਵਿਟੀ ਕੀਤੀਆਂ ਨਿਸ਼ਕਾਮ ਰੂਪ ਦੇ ਵਿੱਚ ਖੂਨਦਾਨ ਦੀ ਮੁਹਿੰਮ ਨੂੰ ਪ੍ਰਚੰਡ ਕਰਨ ਦੇ ਲਈ ਸਕੂਲਾਂ ਕਾਲਜਾਂ 'ਚ ਵੀ ਤੁਸੀਂ ਕਾਫੀ ਅਪਰੋਚ ਕੀਤੀ ਹੈ, ਕੀ ਪੰਜਾਬ ਸਰਕਾਰ ਜਾਂ ਕਿਸੇ ਹੋਰ ਨਾਮੀ ਸੰਸਥਾ ਨੇ ਇਸ ਬਾਰੇ ਤੁਹਾਨੂੰ ਕਦੀ ਸਨਮਾਨਿਤ ਕੋਈ ਕੀਤਾ ਹੈਗਾ ਜੀ? ਹਾਂਜੀ, ਸਨਮਾਨ ਸਤਿਗੁਰੂ ਦੀ ਕਿਰਪਾ ਨਾਲ 5 ਵਾਰ ਮੈਨੂੰ ਸਟੇਟ ਅਵਾਰਡ ਮਿਲਿਆ ਪੰਜਾਬ ਸਰਕਾਰ ਤੋਂ, ਜਿਹੜੀ ਉਹਦੇ ਅੰਡਰ ਨੈਕੋ ਸੰਸਥਾ ਆਉਂਦੀ ਹੈ, ਨੈਸ਼ਨਲ ਏਡਸ ਕੰਟਰੋਲ ਸੁਸਾਇਟੀ ਅਤੇ ਪੰਜਾਬ ਏਡਸ ਕੰਟਰੋਲ ਸੁਸਾਇਟੀ ਵੱਲੋਂ ਪਿਛਲੇ ਮੈਨੂੰ ਲਗਾਤਾਰ 5 ਸਾਲ ਸਟੇਟ ਅਵਾਰਡ ਮਿਲਿਆ ਅਤੇ ਹੋਰ ਵੀ ਕਾਫੀ ਸੰਸਥਾਵਾਂ ਨੇ ਸਨਮਾਨ ਕੀਤਾ। ਇਹ ਜਿਹੜਾ ਤੁਸੀਂ ਹੁਣੇ ਗੱਲ ਕੀਤੀ ਹੈਗੀ ਹੈ ਜੀ ਦੁਬਾਰਾ, ਇਹ ਜਿਹੜਾ ਅਵਾਰਡਸ ਮਿਲਿਆ ਤੁਹਾਨੂੰ ਇੰਡੀਵਿਜੁਅਲ ਮਿਲਿਆ ਜਾਂ ਤੁਹਾਡੀ ਪੂਰੀ ਸੁਸਾਇਟੀ ਨੂੰ ਮਿਲਿਆ? ਇਹ ਭਾਈ ਕਨੀਆ ਜੀ ਮਿਸ਼ਨ ਸੇਵਾ ਸੁਸਾਇਟੀ ਨੂੰ ਮਿਲਿਆ, ਇਹ ਅਵਾਰਡ ਜਿਹੜੇ ਮਿਲੇ ਨੇ ਇਹ ਮਿਸ਼ਨ ਨੂੰ ਮਿਲੇ ਨੇ। ਮਤਲਬ ਸਾਰੇ ਜਿਹੜੇ ਤੁਹਾਡੇ ਮੈਂਬਰ ਹੈ ਉਹ ਸਾਰੇ ਹੀ ਉਸ ਅਵਾਰਡ ਦੇ ਵਧਾਈ ਦੇ ਪਾਤਰ ਨੇ, ਹੱਕਦਾਰ ਨੇ? ਬਿਲਕੁਲ, ਕੋਈ ਵੀ ਮਨੁੱਖ ਇਨਸਾਨ ਸੰਸਥਾ ਅਤੇ ਕੋਈ ਵੀ ਇਨਸਾਨ ਇਕੱਲਾ ਇਨਸਾਨ ਸੰਸਾਰ 'ਤੇ ਕੁਛ ਨਹੀਂ ਕਰ ਸਕਦਾ, ਇਹਦੇ ਵਿੱਚ ਟੀਮ ਵਰਕ ਕਰਦੀ ਹੈ, ਇਸ ਸਾਥੀਆਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਉਪਰਾਲੇ ਕਾਮਯਾਬ ਹੁੰਦੇ ਹੈ। ਅਤੇ ਇਹ ਜਿਹੜੇ ਤੁਸੀਂ ਖੂਨਦਾਨ ਕੈਂਪ ਦੇ ਵਿੱਚ ਜਿਹੜਾ ਖੂਨ ਇਕੱਤਰ ਕਰਦੇ ਹੋ ਇਸ ਮਤਲਬ ਰੈੱਡ ਕਰਾਸ ਜਾਂ ਸਰਕਾਰੀ ਹੋਸਪਿਟਲਾਂ 'ਚ ਜਾਂਦਾ ਹੈਗਾ ਜਾਂ ਪ੍ਰਾਈਵੇਟ ਅਦਾਰਿਆਂ 'ਚ ਹੋਸਪਿਟਲ ਜਿਹੜੇ ਹੈਗੇ ਉਹਨਾਂ 'ਚੋਂ ਆਪਾਂ ਸਪਲਾਈ ਕਰਦੇ ਹਾਂ ਜਿੱਦਾਂ? ਮੈਂ ਪਹਿਲਾਂ ਵੀ ਜਵਾਬ ਦੇ ਕੇ ਟਾਇਆ ਜੀ ਨੂੰ ਕਿ ਅਸੀਂ ਸਾਰਿਆਂ ਨਾਲ ਜੁੜੇ ਹੋਏ ਹਾਂ, ਸਾਰਿਆਂ ਨਾਲ ਜੁੜੇ, ਅਸੀਂ ਸਾਰਿਆਂ ਨਾਲ ਜੁੜੇ ਹਾਂ, ਅਸੀਂ ਸਰਕਾਰੀ ਵੀ ਦਿੰਦੇ ਹਾਂ ਅਤੇ ਪ੍ਰਾਈਵੇਟ 'ਚ ਵੀ ਦਿੰਦੇ ਹਾਂ, ਕਿਉਂਕਿ ਲੋੜ ਅਨੁਸਾਰ ਦਿੰਦੇ ਹਾਂ, ਕਿਉਂਕਿ ਬਲੱਡ ਕਿਸੇ ਜਦੋਂ ਕਿਸੇ ਨੂੰ ਲੋੜ ਪੈਂਦਾ ਤੇ ਕਦੀ ਵੀ ਇੱਕ ਬਲੱਡ ਬੈਂਕ ਤੋਂ ਤੁਹਾਨੂੰ ਬਲੱਡ ਨਹੀਂ ਮਿਲ ਸਕਦੇ। 8 ਗਰੁੱਪ ਨੇ ਬਲੱਡ ਦੇ, ਜਿਸ 4 ਨੈਗੇਟਿਵ ਤੇ 4 ਪੋਜ਼ਿਟਿਵ, ਏ ਪੋਜ਼ਿਟਿਵ, ਬੀ ਪੋਜ਼ਿਟਿਵ, ਏ ਬੀ ਪੋਜ਼ਿਟਿਵ, ਓ ਪੋਜ਼ਿਟਿਵ। ਇਸੇ ਤਰ੍ਹਾਂ ਹੀ ਏ ਪੋਜ਼ਿਟਿਵ, ਏ ਨੈਗੇਟਿਵ, ਬੀ ਨੈਗੇਟਿਵ, ਏ ਬੀ ਨੈਗੇਟਿਵ ਔਰ ਓ ਨੈਗੇਟਿਵ, ਇਹ 8 ਕਿਸਮਾਂ ਨੇ। ਇਹ ਕੋਈ ਵੀ ਬਲੱਡ ਬੈਂਕ ਕੋਲ ਹਰ ਵੇਲੇ ਅਵੇਲੇਬਲ ਨਹੀਂ ਹੁੰਦਾ ਸਰ, ਕਿ ਸਾਨੂੰ ਸਾਰਿਆਂ ਨਾਲ ਸੰਪਰਕ ਰੱਖਣਾ ਪੈਂਦਾ ਤਾਂ ਕਿ ਜੇ ਇੱਕ ਤੋਂ ਨਹੀਂ ਮਿਲਿਆ ਦੂਜੇ ਤੋਂ ਲੈ ਲਈਏ ਤਾਂ ਕਿ ਲੋੜਵੰਦ ਦੀ ਜ਼ਰੂਰਤ ਅਸੀਂ ਮੌਕੇ 'ਤੇ ਪੂਰੀ ਕਰ ਦਈਏ। ਨਿਮਾਣਾ ਜੀ, ਇੱਕ ਬੜਾ ਅਹਿਮ ਸਵਾਲ ਮੇਰੇ ਦਿਮਾਗ 'ਚ ਆਇਆ ਹੈਗਾ, ਤੁਸੀਂ ਗੱਲ ਕੀਤੀ ਹੈ ਖੂਨਦਾਨ ਦੀ, ਜਗ੍ਹਾ ਜਗ੍ਹਾ 'ਤੇ ਤੁਸੀਂ ਖੂਨਦਾਨ ਕੈਂਪ ਲਗਾਉਂਦੇ ਹੋ ਕਾਲਜਾਂ ਵਿੱਚ ਵੀ, ਪਿੰਡਾਂ ਦੇ ਵਿੱਚ ਵੀ, ਹੈ ਨਾ, ਵੱਡੇ ਵੱਡੇ ਸਮਾਗਮਾਂ 'ਚ। ਪੰਜਾਬ ਦੀ ਜਿਹੜੀ ਜਵਾਨੀ ਹੈ ਉਹ ਇਸ ਵੇਲੇ ਨਸ਼ਿਆਂ ਦਾ ਸ਼ਿਕਾਰ ਹੋਈ ਪਈ ਹੈ, ਅਤੇ ਜਦੋਂ ਆਪਾਂ ਖੂਨ ਦੇ ਕੈਂਪ ਲਗਾਉਂਦੇ ਹਾਂ ਉੱਥੇ ਕਿਸ ਤਰ੍ਹਾਂ ਸਾਨੂੰ ਪਤਾ ਲੱਗਦਾ ਵੀ ਇਹ ਨੌਜਵਾਨ ਡਰੱਗਿਸਟ ਹੈਗਾ, ਇਹਨੇ ਨਸ਼ਾ ਨਹੀਂ ਕੀਤਾ, ਇਹਦਾ ਖੂਨ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ, ਉਹਦੀ ਪ੍ਰਤੀਕਿਰਿਆ ਕਿਸ ਤਰ੍ਹਾਂ ਤੁਸੀਂ ਕਰਦੇ ਹੋ? ਉਹਦੇ 'ਚ ਦੇਖੋ, ਸਾਡੇ ਕੋਲ ਜਿਹੜੇ ਬਲੱਡ ਬੈਂਕਸ ਆਉਂਦੇ ਆ ਉਹਨਾਂ ਦੇ ਨਾਲ ਡਾਕਟਰ ਹੁੰਦੇ ਆ, ਅਤੇ ਜਿਹੜੇ ਡਾਕਟਰ ਹੈ ਉਹ ਪਹਿਲਾਂ ਜਿਹੜਾ ਡੋਨਰਸ ਹੁੰਦਾ ਉਹਦੇ ਕੋਲੋਂ ਕੁਛ ਗੱਲਾਂ ਜਾਣਕਾਰੀ ਲਈ ਜਾਂਦੀ, ਜਿਨ੍ਹਾਂ 'ਤੇ ਤੱਥਾਂ ਆਧਾਰ 'ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਬਲੱਡ ਨਸ਼ੇੜੀ ਹੈ ਜਾਂ ਬਲੱਡ ਦੇ ਸਕਦਾ ਕਿ ਨਹੀਂ ਦੇ ਸਕਦਾ। ਜਿਹੜਾ ਦੇ ਸਕਦਾ ਉਹਦੇ ਕੋਲੋਂ ਹੀ ਲਿਆ ਜਾਂਦਾ,
ਮਤਲਬ ਬਕਾਇਦਾ ਟੈਸਟ ਕਰਕੇ? ਨਹੀਂ, ਟੈਸਟ ਨਹੀਂ ਮੌਕੇ ਤੇ ਹੁੰਦੇ, ਲਾਈਵ ਟੈਸਟ ਗੱਲਬਾਤ ਨਾਲ ਹੁੰਦਾ। ਓਕੇ, ਲਾਈਵ ਟੈਸਟ ਦਾ ਗੱਲਬਾਤ ਨਾਲ ਲਿਆ ਜਾਂਦਾ, ਉਹਦੀ ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ ਕਿ ਇਹ ਨਸ਼ੇੜੀ ਹੈ, ਨਸ਼ੇ ਨਹੀਂ ਕਰਦਾ। ਅਤੇ ਵੈਸੇ ਵੀ ਚਿਹਰੇ 'ਤੇ ਸਿਮਟਮਸ ਹੁੰਦੇ ਨਸ਼ੇੜੀਆਂ ਦੇ, ਅਤੇ ਉਹ ਡਾਕਟਰਾਂ ਨੂੰ ਜਿਹੜਾ ਨਾ ਹੈਗਾ ਉਹਨਾਂ ਨੂੰ ਪਤਾ ਹੁੰਦਾ, ਬਾਅਦ ਵਿੱਚ ਮਤਲਬ ਜਾਂਚ ਹੁੰਦੀ ਹੈ ਫਿਰ। ਹਾਂ, ਜਿਹੜੇ ਬਲੱਡ ਜਿੰਨਾ ਵੀ ਇਕੱਤਰ ਹੁੰਦਾ ਇਹਦਾ ਬਲੱਡ ਬੈਂਕ ਜਾ ਕੇ ਪਹਿਲਾਂ ਜੇ ਗਰੁੱਪਿੰਗ ਹੋਣੀ ਹੈ, ਫਿਰ ਇਹਦੀ ਟੈਸਟਿੰਗ ਹੋਣੀ ਹੈ। ਪੰਜ ਇੱਥੇ ਤਰ੍ਹਾਂ ਦੇ ਟੈਸਟ ਹੁੰਦੇ, ਸਾਈਲੈਂਟ ਕਿਲਰ, ਐੱਚ ਆਈ ਵੀ, ਮਤਲਬ ਸਾਰਾ ਗੱਲ ਕਹਿ ਲਈਏ ਪੰਜ ਪੜਾਵਾਂ 'ਚੋਂ ਨਿਕਲ ਕੇ ਫਿਰ ਜਿਹੜਾ ਉਹ ਬਲੱਡ ਜਿਹੜਾ, ਜਿਸ ਬਲੱਡ 'ਚ ਇਨਫੈਕਸ਼ਨ ਆ ਜਾਂਦੀ ਹੈ ਉਹ ਬਲੱਡ ਯੂਜ਼ ਨਹੀਂ ਹੁੰਦਾ, ਉਹਨੂੰ ਸਿਰ ਡਿਸਟਰੋਏ ਕਰ ਦਿੰਦੇ। ਇੱਕ ਭਾਈ ਸਾਹਿਬ ਇਹ ਵੀ ਹੁਣ ਦੱਸੋ ਵੀ ਜਿੱਥੇ ਤੁਸੀਂ ਕੈਂਪ ਲਗਾਉਂਦੇ ਹੋ, ਨੌਜਵਾਨ ਪੀੜ੍ਹੀ ਵੱਧ ਤੋਂ ਵੱਧ ਤੁਹਾਡੇ ਨਾਲ ਸ਼ਾਮਿਲ ਹੁੰਦੀ ਹੈ, ਆਪਣਾ ਸਹਿਯੋਗ ਦਿੰਦੀ ਹੈ, ਉਹਦੇ ਵਿੱਚ ਸਾਡੀਆਂ ਬੀਬੀਆਂ ਜਾਂ ਬੱਚੀਆਂ ਵੀ ਆਉਂਦੀਆਂ ਨੇ ਅਤੇ ਆਪਣਾ ਮੋਹਰੀ ਰੋਲ ਨਿਭਾ ਰਹੀਆਂ ਨੇ ਖੂਨਦਾਨ ਕੈਂਪਾਂ 'ਚ? ਜਿੱਥੇ ਸਾਡੇ ਨੌਜਵਾਨ ਅੱਜ ਵੱਡੀ ਪੱਧਰ 'ਤੇ ਪੂਰਾ ਪੰਜਾਬ ਹੀ ਜਾ ਕੇ ਹੈ, ਜਾਗਰੂਕ ਹੋ ਚੁੱਕਾ ਹੈ, ਉੱਥੇ ਸਾਡੀ ਬੱਚੀਆਂ 'ਚ ਵੀ ਬਹੁਤ ਵੱਡੀ ਜਾਗਰਤਾ ਆਈ ਹੈ, ਅਤੇ ਉਹ ਵੀ ਅੱਜ ਮੋਹਰੀ ਰੋਲ ਨਿਭਾ ਰਹੀਆਂ ਖੂਨਦਾਨ ਕਰਨ ਦੇ ਵਿੱਚ। ਨਿਮਾਣਾ ਸਾਹਿਬ, ਮੈਂ ਤੁਹਾਡੇ ਕੋਲ ਇਹ ਪੁੱਛਣਾ ਚਾਹੁੰਦਾ ਵੀ ਇਹ ਜਿਹੜਾ ਸੇਵਾ ਦਾ ਇੱਕ ਮਹਾਨ ਕੁੰਭ ਤੁਸੀਂ ਲਗਾਉਣ ਜਾ ਰਹੇ ਹੋ ਖੂਨਦਾਨ ਕੈਂਪ ਦੇ ਰੂਪ ਦੇ ਵਿੱਚ, ਇਹਦੇ ਵਿੱਚ ਕਿਸ ਤਰ੍ਹਾਂ ਤੁਸੀਂ ਇਹਨੂੰ ਸੰਪੂਰਨ ਕਰੋਗੇ, ਕਿਸ ਤਰ੍ਹਾਂ ਇਹਨੂੰ ਪ੍ਰਪੱਕ ਕਰੋਗੇ ਵੀ ਵਾਕਈ ਗੁਰੂ ਨਾਨਕ ਦਾ ਜਿਹੜਾ ਸੰਦੇਸ਼ ਹੈ ਉਹ ਪੂਰੇ ਜਨ ਮਾਨਸ ਤੱਕ ਪਹੁੰਚੇ, ਸੰਗਤ ਤੱਕ ਪਹੁੰਚੇ? ਇਸ ਸੇਵਾ ਦੇ ਮਹਾਨ ਕੁੰਭ ਦੇ ਵਿੱਚ ਸਾਰੇ ਹੀ ਧਰਮਾਂ ਦੇ, ਸਾਰੇ ਹੀ ਫਿਰਕਾ ਦੇ, ਸਾਰੇ ਹੀ ਜਾਤਾਂ ਦੇ, ਸਾਰੇ ਰਾਜਨੀਤਿਕ ਪਾਰਟੀਆਂ ਦੇ ਆਗੂ ਸਮਾਨ ਇਸ ਮਹਾਨ ਖੂਨਦਾਨ ਕੈਂਪ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਇੱਕ ਗੁਰੂ ਨਾਨਕ ਪਾਤਸ਼ਾਹ 550 ਸਾਲਾਂ ਨੂੰ ਇੱਕ ਵੱਡੀ ਯਾਦਗਾਰ ਬਣਾਉਣਗੇ, ਅਤੇ ਇੱਕ ਬਹੁਤ ਵੱਡੀ ਇਹ ਆਪਣੇ ਆਪ ਦੇ ਵਿੱਚ ਮਿਸਾਲ ਕਾਇਮ ਹੋਏਗੀ। ਸੋ ਪਿਆਰੇ ਦਰਸ਼ਕੋ, ਹੁਣੇ ਹੀ ਜਿਸ ਤਰ੍ਹਾਂ ਸਾਡੇ ਭਾਈ ਸਾਹਿਬ ਸਰਦਾਰ ਤਰਨਜੀਤ ਸਿੰਘ ਨਿਮਾਣਾ ਜੀ ਨੇ ਦੱਸਿਆ ਹੈਗਾ ਵੀ ਇਹ ਜਿਹੜਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਇਹ ਇੱਕ ਖੂਨਦਾਨ ਕੈਂਪ ਨਹੀਂ ਹੈਗਾ, ਇੱਕ ਸੇਵਾ ਦਾ ਮਹਾਨ ਕੁੰਭ ਹੋਵੇਗਾ ਜਿਹਦੇ ਵਿੱਚ ਤੁਹਾਡਾ ਦਿੱਤਾ ਹੋਇਆ ਖੂਨ ਦੀ ਇੱਕ ਇੱਕ ਬੂੰਦ ਜਿਹੜੀ ਹੈ ਉਹ ਲੋੜਵੰਦ ਮਰੀਜ਼ਾਂ ਤੱਕ ਪਹੁੰਚੇਗੀ। ਸੋ ਸਾਡੇ ਚੈਨਲ ਵੱਲੋਂ ਵੀ, ਫੋਕਸ ਪੰਜਾਬੀ ਵੱਲੋਂ ਇੱਕ ਵਾਰ ਤੁਹਾਨੂੰ ਫਿਰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਆਓ ਬਾਬੇ ਨਾਨਕ ਦੇ ਦਿੱਤੇ ਹੋਏ ਸਿਧਾਂਤ, ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ ਦੇ ਅਨੁਸਾਰ ਲਗਾਏ ਜਾ ਰਹੇ ਇਸ ਮਹਾਨ ਖੂਨਦਾਨ ਕੈਂਪ ਦੇ ਵਿੱਚ ਆਪਣਾ ਨਿੱਘਾ ਸਹਿਯੋਗ ਦਿਓ, ਅਤੇ ਭਾਈ ਸਾਹਿਬ ਜੋ ਕਿ ਸੇਵਕ ਉਹ ਸੇਵਾ ਬਨਿਆਈ ਦੇ ਸਿਧਾਂਤ 'ਤੇ ਕਾਰਜ ਕਰ ਰਹੇ ਨੇ ਉਹਨਾਂ ਨੂੰ ਆਪਣਾ ਆਸ਼ੀਰਵਾਦ ਦਿਓ ਤਾਂ ਕਿ ਇਹ ਆਪਣਾ ਜਿਹੜਾ ਖੂਨਦਾਨ ਕੈਂਪ ਹੈ ਉਹ ਵੱਡੀ ਪੱਧਰ 'ਤੇ ਸਫਲਾ ਕਰ ਸਕਣ ਅਤੇ ਮਨੁੱਖਤਾ ਦੀ ਸੇਵਾ ਕਰ ਸਕਣ। ਸੋ ਭਾਈ ਸਾਹਿਬ ਤੁਹਾਡਾ ਇੱਕ ਵਾਰੀ ਫਿਰ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।